हुण साडे नाल मौजूद आ सन्नी साडा वीर तवाड़ी साहब आ। वैसे प्यार नाल लाला जी कहिंदे आ, लाला जी क्यों कहिंदे वैसे बाबा? लाला जी मैनूं इदां कहिंदे आ जी, मैं जिहड़ा पाकिस्तान दा प्लेयर आ शाहिद अफरीदी, ठीक है जी, आपां नूं फेवरेट है अपना प्लेयर उह। जदों आपां पहलों बैटिंग करदे सीगे अपना सहागता भेजदे सीगा कि लगातार पाँच पाँच छे छे छक्के मार दिंदे सीगे अफरीदी अंकल। अफरीदी उह तों अपना नाम पै गया लाला जी, उहनूं लाला ही कहिंदे वैसे। उहनूं लाला कहिंदे जी प्यार नाल, उह तों नाम मेरा पिया लाला। मैं कहा शायद वैसे नहीं, क्रिकेट का भी पिया जी अपना नाम लाला। तो तुम फिर कि चिर हो खेडते क्रिकेट? मैं भाई जी पहली बार खेडिया सगा चू टूरनामेंट सगा लैवरना जी, ठीक है जी। मैं उदा ही देखने गया सगा, सीनियर प्लेयर खेडते ही अपने, तो उत्थे प्लेयर अपना सनी संगर आने ड्यूटी से जाना सी भाई जी। वो मैनू कहिंदा फील्डिंग करके जा इत्थे, मेरे चप्पलां पाइयां सीगियां, मैं उदा ही फील्डिंग से लग गया लैदर से। उत्थे कमेटी वाले कहिंदे न्याणा आए तो बोलना बाजे, कोई होर प्लेयर ला लो तुसीं। मैं कहा कोई चक्कर नहीं, मैं फील्डिंग करूँगा। मैं फील्डिंग उत्थे कीती, उत्थे मैं दो कैच किए लैदर की बोलना पहली बार, तो उत्थे मैनूं पैसे भी उन्होंने कमेटी ने दिते हला शेरी। उत्थों अपना फिर शौक पै गया खेडन दा जी आपां नूं। तो फिर जे कह दिए थोड़ी बॉलिंग ज्यादा तुसीं करदे यार, बॉल करनी या बैटिंग करनी आ, एक इच्छा होती बंदे दी यार मेरी फेवरेट आ जी आ। फेवरेट भाई जी इदा, पहलों मैं बैटिंग करता हूँ सगा जी, ठीक है जी। हाँ ओपनिंग करता हूँ योगी टीम वालों मैं, तो इतने ही एंट्री मैच भी लाई देते आप इतने। अपना मुंडा एक बंटी आ मुंडा, ठीक है जी, उन्हें बहुत सपोर्ट अपन की। वो इतने कहता हूँ तुम चार प्लेयर कढ़ लो, लाला मेरे वाल कर दो कला जी, कि इदा का अपना हिसाब का बंदा जी। आप एक एक ओवर च चार चार पाँच पाँच छक्के मारे, मुद्दा टूरनामेंट सगा चलता भाई। एक टीम है इतों नाल पिंड की हेरा दी, उतों का मुंडा जो आया मुंडा मैंने बोलिया कहना अज मैच अपना अज तुम देखा इतने। मैं क्या कोई चक्कर नहीं भीरे, उत्थे अही टीम उन्होंने रोकती जी 26 रन से रोकती उन्होंने टीम। मैं ओपनिंग से गया, मैं 50 गेंदा पांच छक्के मार के मैच जिताता जी। उत्थे किन्ने किन्ने ओवर का मैच है वैसे? उदों सीगा भाजी पांच पांच ओवर का मैच सीगा, ते 26 रन ही बने सर। 26 रन उन्होंने बन दते अही, मैं जाके पहलियां 50 गेंदा छक्के मारते। तो चिट्टी वाला भी एक यादगारी टूरनामेंट टी सगा साडा मैच पिया तलवंडी भरों वाला मैच सगा जी। साडे प्लेयर आउट हो गए सारे, तलवंडी भरों वाले जश्न मनाउंदे सीगे पूरे जी। उन्हां टी शर्टां ला लईआं ग्राउंड 'च थापियां मारन जी। उह मैं कहा खड़ जाइओ जरा, कोई चक्कर नहीं, क्रिकेट आ कुछ भी हो सकदा आ। चार बोलां 20 रन चाहीदे सीगे, बैटिंग ते चल गया जी मैं। मैं चारा कहिंदा जरमान भाजी 20 रन मारते उत्थे, तो वो टीम तुसीं हिसाब ला लो साडे लागे नहीं रुकी। इदा भी आप बैटिंग की वधिया, हूँ इदा आ मैं नौकरी करदा आ, अपने टाइम है नहीं गा भाई। कहदी नौकरी करदे तुसीं? मैं जिहड़ा कोऑपरेटिव सोसाइटी आ उहदे विच सैकटरी आ भाजी। मैं सैकटरी साहब, ठीक है जी। हाँ जी, ते लक्की वीर अपना की करदा वैसे? लक्की वीर भी सैकटरी आ कल्याणपुर, जे भी सैकटरी अपने फादर साहब आ, वह भी सैकटरी आ जी अपने। क्योंकि मैं लक्की तो पुछा नहीं, तुहाडे तो पुछदा वा। हाँ जी हाँ जी, जिहड़ा अपना वड्डा भरा आ मेरे तो, वह आस्ट्रेलिया च आ जी। वह अपना उन्हों का की नाम? वह दीपू है जी नाम, वह भी क्रिकेट खेलता होंगे जी। अं तिने भरा क्रिकेट खेलते हैं सके जी, वो हूँ बाहर चला गया। हूँ अं दो जिदा चलो खेड खूड तो हूँ घट ही होंगे अपने तो। चलो ये आ कि आप जे अपने पिंड के मुंडे आ कि आप उन्होंने सपोर्ट करिए कि उगी का नाम आए। मुंडे अपने चंगे खेडते हैं, जिदा गोल्डी हो गया, धोनी हो गया, करण हो गया, बबलू हो गया जी, अपना कमल हो गया, ठीक है। सारे परम मुंडा आया एक, वह भी वधिया खेलता, सारे मुंडे वधिया खेलते हैं जी अपने। आप कि सपोर्ट करी दी अगले जी। आप दीपू भी बहुत तगड़ा खेलते जी, मैं सुनी गल। हाँ जी हाँ जी, दीपू भी, मैं तो दीपू ओपनिंग करते होंगे सी अं दोनों ने, ठीक है जी। अं तो बारी तो किसी की आनी नहीं दी सी, इदा का हिसाब किताब हों अपना जी। तो हूँ बस काम कार च पै गए हैं, तो जिदन छुट्टी होंगी उदन ही खेड हों कर। टाइम फिर भी कड़ लें? हाँ टाइम कड़ लें फिर भी आप जो टूरनामेंट। हूँ साढ़े ना इस टाइम मौजूद है फिर गोल्ड ही ना उगी पिंड मुंडे का, तो लक्की तवाड़ी होने बहुत माण करते, लाले होने बहुत माण करते, तो मुंडा खेडते बढ़िया वा। क्योंकि हुण असीं इंटरव्यू कई जाने शायद सुनने वाले कहिंदे ने यार असीं तां देखा नहीं कदे, पर तुसीं देखो गेम बंदे दी लाइव चैक कर सकदे हो। उगी दा टूरनामेंट होर कई टूरनामेंट आ, तो वीरे वीरे कित्थे कित्थे बेस्ट निकले तुसीं? भाजी मैं सब तो पहला निकले चिट्टी टूरनामेंट, मुद्दा टूरनामेंट सीरीज निकलिया हरिमपुर के टूरनामेंट, तो चगावां पिंड निकलिया भाजी, तो अपने कराली, तो एक भाई प्रतापरे आर के होना नेके जंड का पिंड, उतो भी भाई सीरीज निकलिया है। तो कोई मान सम्मान हो वैसे? मान सम्मान भाजी पिंड के टूरनामेंट किया, बहरों तो किसी ने नहीं किया भाजी। तो तवाड़ी साहब ने कि माण करते थोड़े से वैसे, जो कोई लोड़ पे तो खड़े? हाँ जी हाँ जी भाजी, पूरा खड़ते। हाँ जी ठीक है। तो जे कह कोई इच्छा हैगी भी आह टीम खेडना, जिमें पंजाब की कोई मालवे की टीम हो, दुआबे की टीम हो, माझे की टीम, यार आह टीम खेडना करी? नहीं भाजी, मेरा तो यही सुपना भी साढ़े पिंड की टीम खेडे, पत्तो हीरा टूरनामेंट जितने की इच्छा वा साडी पिंड की टीम की। पत्तो हीरा सिंह का टूरनामेंट जितने की इच्छा? ठीक है वीरे, बहुत वधिया गोडा वैसे गल। तो इस तो अलावा कोई पंजाब पद्धर से पी सी ए खेडना चाहते हुए होंगी यार? हूँ इच्छा तो होंगी बंदे की, इंडिया चक जाना वा, नैशनल लैवल का खेडना वा, अंतरराष्ट्रीय पद्धर का खेडना?
ਲੈਦਰ ਨਾਲ ਭਾਜੀ ਨਹੀਂ ਮੈਂ ਸ਼ੁਰੂ ਹੀ ਨਹੀਂ ਕੀਤਾ ਲੈਦਰ ਨਾਲ ਨਹੀਂ ਭਾਜੀ ਕਾਲੀ ਨੇ ਸ਼ੁਰੂ ਕੀਤਾ ਹਾਂਜੀ ਲੈਦਰ ਨਾਲ ਨਹੀਂ ਸ਼ੁਰੂ ਅਤੇ ਕੋਈ ਯਾਦਗਾਰੀ ਮੈਚ ਹੋਵੇ ਕਿਸੇ ਟੀਮ ਨਾਲ ਜਿਤਾਇਆ ਹੋਵੇ ਤੁਸੀਂ ਜਿਤਾਇਆ ਭਾਜੀ ਇੱਕ ਵਾਰੀ ਮੁੱਦਾ ਟੂਰਨਾਮੈਂਟ 'ਤੇ ਏ ਬੀ ਟੀਮ ਦੇ ਮੈਚ ਲੱਗਾ ਉਦੋਂ ਥੋੜ੍ਹੇ ਜਿਹੇ ਹਲਕੇ ਹੁੰਦੇ ਸੀਗੇ ਅਤੇ ਭਾਜੀ ਉਹਨਾਂ ਨੇ ਮੈਚ ਲੱਗਾ ਲੱਕੀ ਭਾਜੀ ਹੋਣੀ ਸੀਗੇ ਲਾਲੇ ਹੋਣੀ ਅਤੇ ਉਹੀ ਸੀਗਾ ਮੈਚ ਸਹੀ ਲੱਗਾ ਉਹ ਕਿਵੇਂ ਮੈਚ ਸੀਗਾ ਕਿੰਨੇ ਚਾਹੀਦੇ ਸੀ ਕੀ ਹਿਸਾਬ ਦਾ ਸੀ ਉਹ ਮੈਚ ਭਾਜੀ ਸਾਡੇ ਵੱਲੋਂ ਸੀ ਮੁੰਡਾ ਲੋਕਲ ਸੀਗਾ ਪਿੰਡ ਦਾ ਅਤੇ ਇਹਨਾਂ ਨੇ ਵੀ ਲੋਕਲ ਹੀ ਖੜਾਇਆ ਹੋਇਆ ਸੀਗਾ ਅਤੇ ਬਾਕੀ ਟੀਮ ਵੱਲੋਂ ਮੁੰਡੇ ਸਹੀ ਸੀਗੇ ਉੱਥੇ ਖੇਲੇ ਸੀ ਫਾਈਨਲ ਧੀਰਾ ਭਾਜੀ ਅਤੇ ਪ੍ਰਧਾਨ ਭਾਜੀ ਖੇਡੇ ਸਾਡੇ ਨਾਲ ਫਾਈਨਲ ਉਹਨਾਂ ਦਾ ਪਿਆ ਸੀ ਸਾਡੇ ਨਾਲ ਭਾਜੀ ਅਤੇ ਮੈਂ ਕਾਫੀ ਫਸਲ ਮਾਰਿਆ ਸੀ 70 ਮਾਰੇ 6 ਰਨਾਂ 6 ਓਵਰਾਂ 'ਚ ਅਤੇ ਅਸੀਂ ਜਿੱਤ ਕੇ 70 ਰਨ ਸੇਵ ਕਰ ਲਏ ਭਾਜੀ ਅਸੀਂ ਉਹ ਯਾਦਗਾਰੀ ਮੈਚ ਹੈ ਹਾਂਜੀ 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 ਉਹ ਭਾਜੀ ਯਾਦਗਾਰੀ ਮੈਚ ਉੱਥੇ ਸੀਰੀ ਰਿਹਾ ਸੀ ਮੈਂ ਭਾਜੀ ਕੀ ਸੀਰੀ ਸੀ ਉੱਥੇ ਵੈਸੇ ਅਤੇ ਸੀਰੀ ਭਾਈ ਕਾਪੀ ਸੀ ਇਕੱਲਾ ਦਿੱਤਾ ਯਾਰ ਟੂਰਨਾਮੈਂਟ ਭਾਜੀ ਬਹੁਤ ਵਧੀਆ ਸੀ ਉੱਥੇ ਉੱਦਾਂ ਪ੍ਰਾਈਜ਼ ਵੀ ਵਧੀਆ ਸੀਗਾ ਅਤੇ ਸੀਰੀਜ਼ ਉੱਦਾਂ ਭਾਜੀ ਕੁਛ ਨਹੀਂ ਦਿੱਤਾ ਉਹਨਾਂ ਨੇ ਉੱਗੀ ਆ ਟੂਰਨਾਮੈਂਟ ਅਸੀਂ ਬਹੁਤ ਤਗੜਾ ਕਰਾਇਆ ਕਿਵੇਂ ਰਿਹਾ ਫਿਰ ਤੁਹਾਡੇ ਹਿਸਾਬ ਨਾਲ ਵਧੀਆ ਟੂਰਨਾਮੈਂਟ ਸੀ ਭਾਜੀ ਮੈਂ ਕਿਹਾ ਟੂਰਨਾਮੈਂਟ ਬਹੁਤ ਵਧੀਆ ਸਾਡੇ ਏਰੀਏ 'ਚ ਦੋ ਕੀ ਨਕੋਦਰੀ 2 ਕੀ ਟੂਰਨਾਮੈਂਟ ਵਧੀਆ ਹੁੰਦੇ ਇੱਕ ਉੱਗੀ ਦਾ ਜੀ ਇੱਕ ਨੂਰਪੁਰ ਚੱਠੇ ਦਾ ਭਾਜੀ ਤੁਹਾਡੇ ਨਾਲ ਵੱਟ ਕੱਢਦੇ ਪੂਰੇ ਹਾਂਜੀ ਹਾਂਜੀ ਭਾਜੀ ਵੱਟ ਕੱਢਦੇ ਪੂਰੇ ਮੈਂ ਕਿਹੜਾ ਸਿਰਹਾ ਲਾਤਾ ਬਾਈ ਦਰਸ਼ਕ ਵੀਰੋ ਸੁਣੇ ਦਾ ਬੈਟ ਸੀ ਦਿੱਤਾ ਗਿਆ ਅਤੇ ਪ੍ਰਧਾਨ ਚੰਦਰ ਨਾਲ ਜਿੱਤਿਆ ਬੈਟ ਉਹ ਕੋਈ ਪੱਖਪਾਤ ਨਹੀਂ ਕਿਸੇ ਨਾਲ ਕੀਤਾ ਗਿਆ ਲੰਗਰ ਚੱਲਦਾ ਰਿਹਾ ਸਾਰਾ ਦਿਨ ਚਾਹ ਚੱਲਦੀ ਠੰਡਾ ਠਾਰ ਪਾਣੀ ਚੱਲਦਾ ਰਿਹਾ ਸੇਵਾ ਵਾਲੇ ਬੈਠੇ ਸੀ ਸਾਰੇ ਵੀਰਾਂ ਸਨਮਾਨ ਸਾਰਾ ਸਨਮਾਨ ਏ ਟੂ ਜੈਡ ਮੈਂ ਕਹਿੰਦਾ ਕੋਈ ਨਰਾਜ਼ ਹੀ ਨਹੀਂ ਗਿਆ ਬੰਦਾ ਹੋ ਕੇ 150 ਸਨਮਾਨ ਕੀਤਾ ਹਾਂਜੀ ਕਿੰਨੇ ਸਨਮਾਨ ਕੀਤੇ ਜੀ 150 ਸਨਮਾਨ ਕੀਤਾ ਜੀ 150 ਜੀ ਇਹ ਸਨਮਾਨ ਜੇ ਕਹਿ ਦਈਏ ਮੋਟੇ ਮੋਟੇ ਸਨਮਾਨ ਕਿਹੜੇ ਕਿਹੜੇ ਸੀਗੇ ਵੈਸੇ ਬਣਦੇ ਖਿਡਾਰੀਆਂ ਦੇ ਇੱਧਰ ਬਈ ਜਿਹਨੇ ਸਾਡੇ ਨਾਲ ਸਪੋਰਟ ਕੀਤੀ ਆ ਜਿਹਦੇ ਨਾਲ ਮਤਲਬ ਸਾਡਾ ਕਮੈਂਟਰੀ ਵਾਲੇ ਲਾਈਵ ਵਾਲੇ ਜੋ ਵੀ ਸਾਡੇ ਪਿੰਡ 'ਚੋਂ ਕਿਸੇ ਨੇ 1 ਰੁਪਏ ਤੋਂ ਲੈ ਕੇ 31,000 ਤੱਕ ਵੱਧ ਤੋਂ ਵੱਧ ਰਕਮ ਦਿੱਤੀ ਆ ਅਸੀਂ ਉਹ ਸਾਰੇ ਬੰਦਿਆਂ ਦਾ ਸਨਮਾਨ ਕੀਤਾ ਜੀ ਬਿਲਕੁਲ ਅਤੇ ਸਨਮਾਨ ਤੁਹਾਨੂੰ ਪਏ ਵੀ ਹੋਣਗੇ ਮੇਰੇ ਸਾਹਮਣੇ ਕੋਈ ਬੰਦੇ ਗਹਿਰਾ ਜਿਹੇ ਹੋਣਗੇ ਹੈ ਨਾ ਕੋਈ ਬਾਹਰ ਹੁੰਦਾ ਪਏ ਆ ਉਹ ਆਪਾਂ ਘਰ ਪਹੁੰਚਾਈ ਜਾਂਦੇ ਹਾਂ ਥੋੜ੍ਹੇ ਰਹਿ ਗਏ ਆ ਬਾਕੀ ਲਗਭਗ ਸਾਰਿਆਂ ਦੇ ਪਹੁੰਚਾ ਤੇ ਸਨਮਾਨ ਦੇ ਕੇ ਬਾਈ ਲੋਕ ਖੁਸ਼ ਬੜੇ ਹੋਏ ਐਤਕੀ ਵੀ ਤੁਸੀਂ ਮਤਲਬ ਕਿ ਪੈਸਾ ਲਾਇਆ ਵੀ ਆ ਦਿਸਦਾ ਵੀ ਆ ਠੀਕ ਆ ਜਿਹਦਾ ਅਸੀਂ ਸਨਮਾਨ ਕਰ ਰਹੇ ਅਸੀਂ ਪਹਿਲਾਂ ਹੀ ਸੋਚਿਆ ਸੀਗਾ ਇਹ ਸਾਰੇ ਭਰਾਵਾਂ ਦਾ ਸਨਮਾਨ ਕੀਤਾ ਜਿੰਨੇ ਵੀ ਆਪਣੇ ਭਰਾ ਆਏ ਸੀਗੇ ਠੀਕ ਹੈ ਜੀ ਤੁਸੀਂ ਲਾਈਵ ਵਾਲੇ 5 ਜਣੇ ਅਸੀਂ ਲਾਸਟ ਦਿਨ ਆਪਾਂ 5 ਦਾ ਸਨਮਾਨ ਕੀਤਾ ਕਿਸੇ ਨੂੰ ਨਹੀਂ ਛੱਡਿਆ ਜੀ ਠੀਕ ਹੈ ਜੀ ਬਾਕੀ ਜਿਹੜੇ ਪਲੇਅਰ ਸਾਡੇ ਨਾਲ ਖੇਡਦੇ ਹੁੰਦੇ ਸੀਗੇ ਅਸੀਂ ਉਹਨਾਂ ਸਾਰਿਆਂ ਦਾ ਸਨਮਾਨ ਵੀ ਕੀਤਾ ਜੀ ਠੀਕ ਹੈ ਬਾਕੀ ਜਿੰਨੇ ਸਾਡੇ ਪਿੰਡ ਦੇ ਆ ਉਹਨਾਂ ਸਾਰਿਆਂ ਦਾ ਸਨਮਾਨ ਕੀਤਾ ਜਿਹੜੇ ਪਾਣੀ ਵਾਲੇ ਸੀ ਉਹਨਾਂ ਦਾ ਬਹੁਤ ਕੀਤਾ ਸਨਮਾਨ ਮੈਂ ਕਿਹਾ ਜੀ ਬਾਬਾ ਜੀ ਦਾ ਵੀ ਆਪਣੇ ਸਨਮਾਨ ਪੂਰਾ ਕੀਤਾ ਇੱਕ ਮੁੰਡਾ ਮੋਗੇ ਤੋਂ ਆਏ ਉਹ ਕਹਿੰਦਾ ਮੇਰੀਆਂ 3 ਭੈਣਾਂ ਆ ਭਾਜੀ ਠੀਕ ਹੈ ਉਹ ਚਲੋ ਉਹਦੀ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਆ ਵਧੀਆ ਆ ਉਹ ਵੀ ਮੁੰਡਾ ਠੀਕ ਹੈ ਜੀ ਤਾਂ ਬਾਕੀ ਇਹ ਆ ਭਰਾ ਮੇਰਾ ਇੱਕ ਸੁੱਖ ਆ ਭਰਾ ਮੇਰਾ ਉਹਨੂੰ ਮੈਂ ਇੱਕ ਫੋਨ ਕਰਦਾ ਹੁੰਦਾ ਕਿ ਮੈਂ ਟੂਰਨਾਮੈਂਟ ਰੱਖਣ ਲੱਗਾ ਆ ਉਹ ਮੈਨੂੰ ਅੱਗੇ ਇਹ ਕਹਿੰਦਾ ਲਾਲਾ ਜੀ ਤੁਸੀਂ ਬਸ ਇਹ ਦੱਸੋ ਤਰੀਕਾਂ ਕਿਹੜੀਆਂ ਰੱਖੀਆਂ ਆ ਮੈਂ ਖੜਾ ਆ ਤੁਹਾਡੇ ਨਾਲ ਇੱਕ ਆਪਣਾ ਉਸਤਾਦ ਆ ਤਾਰਾ ਚਿੱਟੀ ਵਾਲਾ ਉਹਨੂੰ ਆਪਾਂ ਉਸਤਾਦ ਮੰਨਦੇ ਹਾਂ ਜਿਹਨੂੰ ਆਪਾਂ ਦੇਖ ਕੇ ਕ੍ਰਿਕਟ ਖੇਡਣੀ ਸ਼ੁਰੂ ਕੀਤੀ ਜੀ ਉਹਨੂੰ ਵੀ ਆਪਾਂ ਇੱਕ ਵਾਰ ਫੋਨ ਕੀਤਾ ਉਸਤਾਦ ਜੀ ਆਪਾਂ ਟੂਰਨਾਮੈਂਟ ਰੱਖ ਲਿਆ ਆ ਉਹਦਾ ਦੇਖ ਲਓ ਜੀ ਆਪਾਂ ਲਾਸਟ ਦਿਨ ਵੀ ਤਾਂ ਟੂਰਨਾਮੈਂਟ ਤੋਂ ਅਗਲੇ ਦਿਨ ਵੀ ਆਪਾਂ ਨੂੰ ਫੋਨ ਆਇਆ ਲਾਲਾ ਜੀ ਦੱਸੋ ਪੈਸੇ ਘੱਟੇ ਦੇਣਗੇ ਮੈਂ ਹੋਰ ਪਾਉਂਦਾ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਉਹ ਵੀ ਦੱਸੋ ਮੈਨੂੰ ਟੈਨਸ਼ਨ ਨਹੀਂ ਕਿਸੇ ਗੱਲ ਦੀ ਲੈਣੀ ਤੁਸੀਂ ਟੂਰਨਾਮੈਂਟ ਐਨ ਤਕੜੇ ਹੋ ਕੇ ਕਰਾਇਆ ਕਰੋ ਬਸ ਮਤਲਬ ਇੰਨਾ ਕੁ ਮਾਣ ਕਰਦੇ ਹੈ ਨਾ ਸਰ ਭਾਅ ਜੀ ਹੋਰ ਜਿੱਦਾਂ ਆਪਣਾ ਮੁੰਡਾ ਰਾਹੁਲ ਆ ਨਕੋਦਰ ਵਾਲਾ ਅਸੀਂ ਜਿੱਦਾਂ ਸਾਨੂੰ ਜਿਹਨੇ 2100 ਵੀ ਦੇਣਾ 3100 ਵੀ ਦੇਣਾ ਅਸੀਂ ਇਕੱਲੇ ਇਕੱਲੇ ਦਾ ਅਸੀਂ ਪੋਸਟਰ ਬਣਾਇਆ ਵਿਸ਼ੇਸ਼ ਸਨਮਾਨ ਕੀ ਸਪੋਂਸਰ ਆ ਕਿ ਸਾਨੂੰ ਇਹਨੇ ਸਾਨੂੰ ਇੰਨੇ ਪੈਸੇ ਦਿੱਤੇ 3100 ਦਿੱਤਾ 1100 ਦਿੱਤਾ 31,000 ਦਿੱਤਾ ਅਸੀਂ ਇਕੱਲੇ ਇਕੱਲੇ ਦਾ ਪੋਸਟਰ ਬਣਾਇਆ ਜੀ ਫੇਸਬੁੱਕ 'ਤੇ ਵੀ ਪਾਇਆ ਅਸੀਂ ਠੀਕ ਹੈ ਆਪਣੇ ਸਟੇਟਸ ਵੀ ਲਾਏ ਅਸੀਂ ਕਿ ਸਾਰਿਆਂ ਨੂੰ ਇਹ ਵੀ ਸ਼ੋਅ ਹੁੰਦਾ ਰਹੇ ਕਿ ਕਿੰਨੀ ਗਰਾਈ ਇਹਨਾਂ ਨੂੰ ਆ ਰਹੀ ਆ ਤਾਂ ਇਹਨਾਂ ਨੂੰ ਦੇਖ ਕੇ ਕਿ ਜਿਹੜੇ ਆਪਣੇ NRI ਵੀਰ ਆ ਉਹਨਾਂ ਨੇ ਆਪਣਾ ਪੂਰਾ ਸਾਥ ਦਿੱਤਾ ਠੀਕ ਹੈ ਜੀ ਜਿੰਨੇ ਵੀ ਆਪਣਾ ਇੱਕ ਵੀਰਾ ਆ ਲੱਖਾ ਆ ਕਾਂਗ ਅਮਿਤ ਹੋ ਗਿਆ ਆਪਣਾ ਮਨੀ ਸੰਗਰ ਹੋ ਗਿਆ ਜੀ ਦੀਪੂ ਹੋ ਗਿਆ ਭਰਾ ਆਪਣਾ ਵੱਡਾ ਆਪਣੇ ਸੁੱਖ ਹੋਣੀ ਹੋ ਗਏ ਇਹ ਆਪਣੇ ਹਰ ਟਾਈਮ ਖੜ੍ਹੇ ਰਹਿੰਦੇ ਆ ਜੀ ਕਹਿੰਦੇ ਕੋਈ ਚੱਕਰ ਨਹੀਂ ਹੈਗਾ ਤੁਸੀਂ ਟੂਰਨਾਮੈਂਟ ਬਸ ਦੱਸ ਦਿਆ ਕਰੋ ਕਿ ਆਹ ਤਰੀਕਾ ਰੱਖ ਲਈਆਂ ਆ ਪੈਸਿਆਂ ਦੀ ਪਰਵਾਹ ਨਹੀਂ ਕਰਨੀ ਠੀਕ ਹੈ ਤੁਸੀਂ ਕਿਸੇ ਤੋਂ ਪੈਸਾ ਨਹੀਂ ਮੰਗਣਾ ਕੋਈ ਚੱਕਰ ਨਹੀਂ ਹੈਗਾ ਤੁਸੀਂ ਦੱਸ ਦਿਆ ਕਰੋ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਅਸੀਂ ਤਾਂ ਲੈ ਵੀ ਦਰਸ਼ਕ ਵੀਰੋ ਸਾਰਾ ਕੁਝ ਕਲੀਅਰ ਕਰਤਾ ਏ ਟੂ ਜੈਡ ਜੇ ਕਿਸੇ ਨੂੰ ਕੋਈ ਡਾਊਟ ਆ ਕੁਛ ਪੁੱਛ ਵੀ ਸਕਦਾ ਬਾਕੀ ਰਹੀ ਗੱਲ ਅਸੀਂ ਆਏ ਹਾਂ ਪਹਿਲਾਂ ਬਾਈ ਨੂੰ ਵਰਤੇ ਇਹਨਾਂ ਨਾਲ ਵਰਤੇ ਹੋਏ ਲੱਕੀ ਹੋਣਾ ਵੀਰਾਂ ਦੇ ਨਾਲ ਅਤੇ ਵਾਹਿਗੁਰੂ ਦੀ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਵਾ ਸਾਰਾ ਕੁਝ ਸੈੱਟ ਆ ਅਤੇ ਫਾਦਰ ਸਾਹਿਬ ਕੀ ਕਰਦੇ ਵੀ ਦੱਸਿਆ ਵੇ ਤੁਸੀਂ ਫਾਦਰ ਸਾਹਿਬ ਵੀ ਸੈਕਟਰੀ ਆ ਜੀ ਤਿੰਨੇ ਹਨਾ ਸੈਕਟਰੀ ਆ ਜੀ ਇਹ ਸੈਕਟਰੀਆਂ ਦਾ ਘਰ ਆ ਬਾਈ ਜੀ ਕੋਈ ਹੋ ਜਿਹਾ ਟੂਰਨਾਮੈਂਟ ਹੈਗਾ ਜੇ ਰਾਹ ਖੇਡਣਾ ਟੂਰਨਾਮੈਂਟ ਆਪਾਂ ਇੱਛਾ ਹੁੰਦੀ ਬੰਦੇ ਦਿਮਾਗ 'ਚ ਇੱਛਾ ਸੀਗੀ ਆਪਣੀ ਪੱਤੋ ਦਾ ਟੂਰਨਾਮੈਂਟ ਖੇਡਣ ਦੀ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਨਾ ਟੂਰਨਾਮੈਂਟ ਦੇ ਟੀਮ ਐਂਟਰ ਕਹਿੰਦੇ ਪੂਰੀਆਂ ਹੋ ਗਈਆਂ ਫਿਰ ਬਾਈ ਕਿਸੇ ਤਰੀਕੇ ਨਾਲ ਪਹੁੰਚ ਕੀਤੀ ਕਿਸੇ ਬੰਦੇ ਤੱਕ ਉਹ ਸੁਪਨਾ ਸੀ ਆਪਣਾ ਬਈ ਇੱਥੇ ਟਰੈਕਟਰ ਦਿੱਤਾ ਦਿੰਦੇ ਉਦੋਂ
ਅਤੇ ਅਸੀਂ 55 ਰਨ 'ਤੇ ਟੀਮ ਰੋਕ ਤੀ 6 ਓਵਰਾਂ 'ਚ ਅਤੇ ਪਹਿਲੇ 3 ਓਵਰ ਅਸੀਂ ਜਿੱਤਦੇ ਪਏ ਸੀ ਮੈਚ ਬੈਟਿੰਗ 'ਚ ਵੀ ਅਤੇ ਆਖੀਰ 'ਤੇ ਚਲੋ ਪਹਿਲੀ ਵਾਰੀ ਖੇਡੇ ਸੀ ਲਾਲ ਬੋਲ ਨਾਲ 7 ਕੁ ਰਨ ਨਾਲ 5-6 ਰਨ ਨਾਲ ਮੈਚ ਅਸੀਂ ਹਾਰ ਗਏ ਅਤੇ ਪਰ ਉੱਥੇ ਖੇਡ ਕੇ ਇੰਨਾ ਮਜ਼ਾ ਆਇਆ ਨਾ ਭਾਅ ਜੀ ਦਿਲ ਦਾ ਮਤਲਬ ਇੱਕ ਜ਼ਿੰਦਗੀ ਦਾ ਸੁਪਨਾ ਹੁੰਦਾ ਨਾ ਵੀ ਆਹ ਟੂਰਨਾਮੈਂਟ ਖੇਡਣਾ ਅਤੇ ਉਹ ਆਪਾਂ ਉੱਥੇ ਸੁਪਨਾ ਆਪਣਾ ਪੂਰਾ ਹੋ ਗਿਆ ਹੁਣ ਲਗਭਗ ਜਿਹੜੇ ਵਧੀਆ ਟੂਰਨਾਮੈਂਟ ਆ ਉਹ ਆਪਾਂ ਖੇਡੀ ਜਾਈਦੇ ਆ ਉੱਥੋਂ ਸਾਡਾ ਨਾਂ ਹੋ ਗਿਆ ਉੱਗੀ ਟੀਮ ਦਾ ਵੀ ਵੱਡਾ ਟੂਰਨਾਮੈਂਟ ਖੇਡ ਕੇ ਆਏ ਆ ਹਾਂਜੀ ਬਾਕੀ ਪੁੱਤੋ ਹੀਰਾ ਸਿੰਘ ਦਾ ਇਹੋ ਜਿਹਾ ਕਾਪਾ ਵੀਰੇ ਕਮੈਂਟਰ ਵੀ ਚਾਹੁੰਦਾ ਮੈਂ ਉੱਥੇ ਬੋਲਾਂ ਅਤੇ ਮੈਨੂੰ ਉੱਥੇ ਮੌਕਾ ਮਿਲਿਆ ਸੀ ਤਿਵਾੜੀ ਸਾਹਿਬ ਮੈਨੂੰ ਉਹਨੇ ਇੱਕ ਦਿਨ ਕਿਹਾ ਸੀ ਬੋਲਣਾ ਵਾ ਚਲੋ ਉਹਨਾਂ ਨੂੰ ਵਧੀਆ ਕਮੈਂਟਰੀ ਲੱਗੀ ਆਪਣੇ 2 ਦਿਨਾਂ ਨੂੰ ਹੋਰ ਲਵਾ ਦੇ 3 ਦਿਨ ਟੋਟਲ ਮੈਂ ਬੋਲਿਆ ਵਾਂ ਅਤੇ ਲਾਲਾ ਜੀ ਫਿਰ ਕੋਈ ਸੁਪਨਾ ਹੋਰ ਹੈ ਕਿ ਕੋਈ ਮਤਲਬ ਕਮੇਟੀ 'ਤੇ ਖੇਡਣਾ ਆਪਾਂ ਕੋਈ ਇਹੋ ਜਿਹਾ ਪਿੰਡ ਹੋਵੇ ਯਾਰ ਇੱਥੇ ਖੇਡਣਾ ਹੀ ਆ ਪੱਤੋ ਹੀਰ ਸਿੰਘ ਦਾ ਹੋ ਗਿਆ ਇਸ ਤੋਂ ਇਲਾਵਾ ਕੋਈ ਜੇ ਭੋਗਪੁਰ ਆਉਣਾ ਜਾਂ ਕੋਈ ਆਦਮਪੁਰ ਹੁੰਦਾ ਜਾਂ ਕੋਈ ਹੋਰ ਜਿੱਦਾਂ ਆਪਣੇ JP ਸਪੋਰਟ ਵਾਲੇ ਮਕਲੂ ਭਾਅ ਜੀ ਆ ਉਹਨਾਂ ਜੱਦੀ ਪਿੰਡ ਉੱਗੀ ਆ ਭਾਅ ਜੀ ਠੀਕ ਆ ਉਹ ਵੀ ਆਪਾਂ ਜਿੱਦਾਂ ਉੱਗੀ ਦੀ ਟੀਮ ਨੂੰ ਬਹੁਤ ਸਪੋਰਟ ਕਰਦੇ ਆ ਹੁਣ ਆਪਣੀ ਇੱਛਾ ਆ ਗਈ ਆਪਾਂ ਉਹਨਾਂ ਦੇ ਟੂਰਨਾਮੈਂਟ 'ਤੇ ਖੇਡਣਾ ਆ ਠੀਕ ਆ ਜੀ ਬਹੁਤ ਤਗੜਾ ਟੂਰਨਾਮੈਂਟ ਕਰਾਉਂਦੇ ਆ ਉਹਨਾਂ ਨੇ ਜਿੱਦਾਂ ਫਸਟ ਪ੍ਰਾਈਜ਼ ਹੁਣ ਰੱਖਿਆ 71,000 ਰੁਪਇਆ ਰੱਖਿਆ ਜੀ ਉਹਨਾਂ ਨੇ ਬਹੁਤ ਤਗੜਾ ਕੱਪ ਕਰਾਉਂਦੇ ਆ ਉਹ ਤਾਂ ਉਹ ਸਾਨੂੰ ਸਪੋਰਟ ਵੀ ਪੂਰੀ ਫੁੱਲ ਕਰਦੇ ਆ ਠੀਕ ਆ ਜੀ ਐਤਕੀ ਉਹਨਾਂ ਨੇ ਜਿੱਦਾਂ ਉੱਗੀ ਦੀ ਜਿੰਨੀ ਟੀਮ ਆ ਉਹਨਾਂ ਨੂੰ ਟੀ ਸ਼ਰਟਾਂ ਵੀ ਸਪੋਂਸਰ ਕੀਤੀਆਂ ਸਾਰੀ ਟੀਮ ਨੂੰ 30 ਟੀ ਸ਼ਰਟਾਂ ਕੀਤੀਆਂ ਜੀ ਉਹਨਾਂ ਦਾ ਜਿੱਦਾਂ ਇੱਥੇ ਤਾਏ ਦਾ ਮੁੰਡਾ ਸਨੀ ਸੰਗਰ ਆ ਉਹਦੇ ਬ੍ਰਦਰ ਨੇ ਮਨੀ ਸੰਗਰ ਹੋ ਗਿਆ ਧੋਨੀ ਵੀਰ ਆ ਆਪਣਾ ਧੋਨੀ ਦੇ ਭਰਾ ਨੇ ਇਹਨਾਂ ਰਾਹੀਂ ਆਪਣੀ ਉਹਨਾਂ ਨਾਲ ਮੁਲਾਕਾਤ ਹੋਈ ਤਾਂ ਉਹ ਵੀਰ ਨੇ ਕਿਹਾ ਕਿ ਕੋਈ ਚੱਕਰ ਨਹੀਂ ਤੁਸੀਂ ਵੀ ਹਨ ਜਿੱਦਾਂ ਮਰਜ਼ੀ ਆ ਅਗਲੀ ਵਾਰ ਐਤਕੀ ਉਹਨਾਂ ਦੀਆਂ ਟੀਮਾਂ ਪੂਰੀਆਂ ਹੋ ਗਈਆਂ ਸੀਗੀਆਂ ਅਗਲੀ ਵਾਰ ਕਹਿੰਦੇ ਤੁਹਾਡੀ ਆਪਾਂ ਟੀਮ ਸਭ ਤੋਂ ਪਹਿਲਾਂ ਐਂਟਰ ਕਰਾਂਗੇ ਹੁਣ ਇੱਛਾ ਆਪਣੀ ਇਹ ਹੈ ਕਿ ਆਪਾਂ ਉਹਨਾਂ ਦਾ ਟੂਰਨਾਮੈਂਟ ਖੇਡਣਾ ਜੀ ਇੱਕ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਭਾਅ ਜੀ ਉਹ ਅਤੇ ਲੱਕੀ ਵੀਰ ਜੇ ਗੱਲ ਕਰੀਏ ਆਪਾਂ ਫੇਵਰੇਟ ਪਲੇਅਰਾਂ ਦੀ ਪਸੰਦੀਦਾ ਪਲੇਅਰ ਕਿਹੜਾ ਪੰਜਾਬ ਦਾ ਪੰਜਾਬ ਦੇ ਆਪਾਂ ਲੈਵਲ ਦੀ ਗੱਲ ਕਰਦੇ ਹਾਂ ਕਾਸਕੋ ਦੀ ਗੱਲ ਕਰਦੇ ਹਾਂ ਭਾਈ ਮੇਰਾ ਫੇਵਰੇਟ ਪਲੇਅਰ ਤਾਂ ਸੁੱਖੀ ਆ ਜੀ ਸੁੱਖੀ ਕਮਾਮਾ ਵਾਲਾ ਉਹਦੀ ਆਪਾਂ ਨੂੰ ਬੈਟਿੰਗ ਬਾਹਲੀ ਚੰਗੀ ਲੱਗਦੀ ਜੀ ਬਾਹਲੀ ਇਨਸਾਨ ਵੀ ਬਹੁਤ ਵਧੀਆ ਆ ਅਤੇ ਪਲੇਅਰ ਵਿੱਚੋਂ ਵਧੀਆ ਆ ਅੱਜ ਤੱਕ ਉਹਨੇ ਆਪਣੇ ਤੋਂ ਕਦੀ ਰੁਪਈਆ ਨਹੀਂ ਮੰਗਿਆ ਮੂੰਹੋਂ ਵੀ ਮੈਨੂੰ ਇੰਨੇ ਪੈਸੇ ਦੇ ਦਿਓ ਮੈਂ ਫੇ ਆਉਣਾ ਜਾਂ ਕਿੱਦਾਂ ਆ ਛੋਟੇ ਤੋਂ ਛੋਟਾ ਟੂਰਨਾਮੈਂਟ ਵੀ ਸਾਡੇ ਨਾਲ ਉਹਨੇ ਖੜਾਇਆ ਅਤੇ ਬਾਕੀ ਵੱਡੇ ਤੋਂ ਵੱਡਾ ਪਿੰਡ ਵਾਲੇ ਵੀ ਸਾਡੇ ਨਾਲ ਖੇਡੇ ਆ ਅੱਜ ਤੱਕ ਪੈਸੇ ਨਹੀਂ ਮੰਗੇ ਵੈਸੇ ਆਮ ਤੌਰ 'ਤੇ ਇਲਜ਼ਾਮ ਲੱਗਦਾ ਪਲੇਅਰਾਂ ਸਟਾਰਾਂ ਦੇ ਵੈਸੇ ਸੁੱਖੀ ਦਾ ਬੰਦਾ ਬਹੁਤ ਵਧੀਆ ਕਿਉਂਕਿ ਅਸੀਂ ਪਰਸਨਲੀ ਅੱਜ ਤੱਕ ਮਿਲਦੇ ਰਹੇ ਹੈ ਨਾ ਅੱਜ ਕੱਲ੍ਹ ਜਿਹੜੀ ਕ੍ਰਿਕਟ ਹੈ ਨਾ ਇਹ ਵੀ ਕਬੱਡੀ ਵਾਂਗੂ ਬਈ ਪੈਸੇ ਦੀ ਹੋ ਗਈ ਆ ਪਰ ਆਪਾਂ ਜਿਹਦੀ ਸਿਫਤ ਕਰਦੇ ਮੂੰਹ 'ਤੇ ਕਰਦੇ ਹਾਂ ਅਤੇ ਸੁੱਖੀ ਆਪਣਾ ਫੇਵਰੇਟ ਵੀ ਆ ਆਪਾਂ ਨੂੰ ਵਧੀਆ ਵੀ ਲੱਗਦਾ ਇਨਸਾਨ ਵੀ ਬਹੁਤ ਵਧੀਆ ਆ ਅਤੇ ਕਦੀ ਉਹਨੇ ਆਪਣੇ ਕੋਲੋਂ ਮੂੰਹੋਂ ਪੈਸਾ ਨਹੀਂ ਮੰਗਿਆ ਬਈ ਤੀਰਾ ਹੋ ਗਿਆ ਤੀਰੇ ਉਸਤਾਦ ਦੀ ਵੀ ਸਿਫਤ ਆ ਬਾਈ ਆਪਾਂ ਜਿਹੜੇ ਬੰਦੇ ਦੀ ਸਿਫਤ ਆ ਆਪਾਂ ਸਹੀ ਕਰਾਂਗੇ ਉਸ ਬੰਦੇ ਨੇ ਅੱਜ ਤੱਕ ਕਦੀ 1 ਰੁਪਈਆ ਨਹੀਂ ਸਾਡੇ ਕੋਲ ਆ ਅਤੇ ਘੱਟੋ ਘੱਟ ਪ੍ਰਧਾਨ ਨੇ ਅਤੇ ਤੀਰੇ ਨੇ ਅਸੀਂ 25-30 ਸੈਮੀਫਾਈਨਲ ਹਰ ਗਏ ਹਾਂ 25-30 ਕੱਪ ਹੀ ਜਿੱਤੇ ਹੋਏ ਆ 25-30 ਅਸੀਂ ਸੈਮੀ ਹਰੇ ਹਾਂ ਅਤੇ ਉਹ ਉਸਤਾਦ ਦੀ ਵੀ ਸਿਫਤ ਆ ਉਹਨੇ ਕਦੀ ਅੱਜ ਤੱਕ ਨਹੀਂ ਰੁਪਈਆ ਲਿਆ ਸਾਡੇ ਤੋਂ ਅਤੇ ਲਾਲਾ ਜੀ ਤੁਹਾਡਾ ਫਿਰ ਕਿਹੜਾ ਪਸੰਦੀਦਾ ਪਲੇਅਰ ਆਪਾਂ ਨੂੰ ਉੱਦਾਂ ਦਾ ਫੀਵਰ ਲੱਗਦਾ ਜੀ ਰਵੀ ਨੂਰਪੁਰ ਬੇਟ ਵਾਲਾ ਜੀ ਬਹੁਤ ਤਗੜਾ ਖੇਡਦਾ ਜੀ ਉਹ ਮੈਂ ਦੇਖਿਆ ਜੀ ਪਹਿਲੀ ਵਾਰ ਇੱਥੇ ਦੇਖਿਆ ਜੀ ਲਾਈਵ ਆਪਣਾ ਆਹ ਸਰਹਾਲੀ ਟੂਰਨਾਮੈਂਟ ਸੀਗਾ ਜੀ ਉੱਥੇ ਉਹਨੇ ਬਹੁਤ ਤਗੜੀ ਬੈਟਿੰਗ ਕੀਤੀ ਜੀ ਆਪਾਂ ਉਹ ਬੰਦੇ ਦੇ ਫੈਨ ਹੋ ਗਏ ਭਾਅ ਜੀ ਬਹੁਤ ਤਗੜਾ ਖੇਡਦਾ ਜੀ ਉਹ ਹਾਂਜੀ ਅਤੇ ਧੀਰਾ ਚੱਕਾਂ ਵਾਲਾ ਹੋ ਗਿਆ ਜੀ ਇਹ ਵੀ ਬਹੁਤ ਤਗੜਾ ਪਲੇਅਰ ਆ ਜੀ ਇਹਨਾਂ ਚਲੋ ਕ੍ਰਿਕਟ ਦਾ ਹੈ ਉੱਦਾਂ ਆਪਣਾ ਬਹੁਤ ਪਿਆਰਾ ਇਸ ਬੰਦੇ ਨਾਲ ਉਹਨੇ ਵੀ ਜਿੱਦਾਂ ਕਬੂਤਰ ਰੱਖੇ ਆ ਮੈਨੂੰ ਵੀ ਕਬੂਤਰਾਂ ਦਾ ਸ਼ੌਂਕ ਆ ਜੀ ਠੀਕ ਆ ਜੀ ਇੱਦਾਂ ਬਹੁਤ ਆਪਣਾ ਫੈਮਿਲੀ ਰਿਲੇਸ਼ਨ ਆ ਜੀ ਉਹਨਾਂ ਵਧੀਆ ਬੰਦਾ ਜੀ ਧੀਰਾ ਚੱਕਾਂ ਵਾਲਾ ਵੀ ਅਤੇ ਕਬੂਤਰ ਬਾਈ ਕਿਹੜੇ ਹਿੱਸੇ ਰਿਹਾ ਕਬੂਤਰ ਬਾਈ ਐਤਕੀ ਆਪਾਂ ਛੱਡੀਆਂ ਸੀਗੀਆਂ ਨਵੇਂ ਰੱਖੇ ਆਪਾਂ ਵੀ ਚਲੋ 2-3 ਬਾਜੀਆਂ ਛੱਡੀਆਂ ਸੀਗੀਆਂ ਇੰਨਾ ਆਪਾਂ ਨੂੰ ਹੈ ਨਹੀਂ ਸੀਗਾ ਕਬੂਤਰ ਬਾਈ ਦਾ ਜਿੱਦਾਂ ਠੀਕ ਹੈ ਸ਼ੌਂਕ ਹੈਗਾ ਆ ਹੁਣ ਚਲੋ ਹੌਲੀ ਹੌਲੀ ਆਪਾਂ ਜਿੱਦਾਂ ਕਰਾਂਗੇ ਠੀਕ ਨਾ ਸੈਟਿੰਗ ਹੌਲੀ ਹੌਲੀ ਆਊਗੀ ਆਪਾਂ ਕੋਈ ਗੱਲ ਨਹੀਂ ਕਬੂਤਰਾਂ 'ਚ ਵੀ ਆਪਣਾ ਨਾਮ ਕਾਇਮ ਕਰਾਂਗੇ ਜੀ ਚਲੋ ਨਾਮ ਵਾਹਿਗੁਰੂ ਕਰੇ ਕਾਇਮ ਕਰਨ ਵਧੀਆ ਬੰਦੇ ਯਾਰ ਇਨਸਾਨ ਵਧੀਆ ਅੱਜ ਤਾਂ ਹੀ ਆਏ ਹਾਂ ਅਤੇ ਜੇ ਕਹਿ ਦਈਏ ਇੱਕ ਆਪਾਂ ਲਾਸਟ ਉਹਨੂੰ ਪੁੱਛਣਾ ਕੋ ਹੈ ਨਾ ਇੰਟਰਵਿਊ ਦਾ ਆਪਾਂ ਅੰਤ ਕਰਨਾ ਐਂਡ ਕਰਨਾ ਵਾ ਅਤੇ ਸੰਦੇਸ਼ ਕੋਈ ਕਮੇਟੀ ਜਿਹੜੀ ਸਿੱਧੀਆਂ ਫਾਈਨਲ ਖੇਡਦੀਆਂ ਇਸ ਤੋਂ ਇਲਾਵਾ ਜਾਂ ਕੋਈ ਹੋਰ ਸੁਧਾਰ ਕੀ ਹੋਣਾ ਚਾਹੀਦਾ ਕ੍ਰਿਕਟ ਦੇ ਵਿੱਚ ਬਾਈ ਜੀ ਕ੍ਰਿਕਟ ਦੇ ਵਿੱਚ ਸੁਧਾਰ ਬਹੁਤ ਸੁਧਾਰ ਦੀ ਲੋੜ ਆ ਇੱਕ ਮੇਰੇ ਹਿਸਾਬ ਨਾਲ ਪੰਜਾਬ ਲੈਵਲ ਦੀ ਜਾਂ ਜਿੱਦਾਂ ਕੋਸਕੋ ਦੀ ਕੋਈ ਆਪਣੇ ਚਲੋ ਬਣੀ ਹੋਊਗੀ ਕਮੇਟੀਆਂ ਮੈਂ ਕਹਿੰਦਾ ਮੈਨੂੰ ਨਹੀਂ ਪਤਾ ਦੁਆਬਾ ਕਮੇਟੀ ਇੱਕ ਹੈਗੀ ਆ ਫਿਰ ਆਪਣੇ ਸਰਕਲ ਦੀ ਲਾ ਲਓ 20 ਪਿੰਡਾਂ ਦੀ 20-25 ਪਿੰਡਾਂ ਦੀ ਇੱਕ ਕਮੇਟੀ ਬਣਨੀ ਚਾਹੀਦੀ ਆ ਜਿਹੜਾ ਟੂਰਨਾਮੈਂਟ ਮਤਲਬ ਕਰਾਉਂਦੀਆਂ ਕਮੇਟੀਆਂ ਉਹਨਾਂ 'ਚੋਂ ਸਾਰੇ ਮੈਂਬਰ ਲੈਣੇ ਚਾਹੀਦੇ ਆ ਸਾਫ਼ ਸੁਥਰਾ ਕਰਾਉਣਾ ਚਾਹੀਦਾ ਅਤੇ ਪਹਿਲੀ ਗੱਲ ਤਾਂ ਕਰਾਓ ਜੇ ਤੁਹਾਡੇ ਕੋਲ ਬਜਟ ਹੈਗਾ ਆ ਜੇ ਬਜਟ ਹੈ ਨਹੀਂ ਗਾ ਤਾਂ ਟੂਰਨਾਮੈਂਟ ਨਾ ਕਰਾਓ ਇਹਨੂੰ ਚੰਗੇ ਤੁਸੀਂ ਖੇਡ ਲਓ ਅਤੇ ਕਿਸੇ ਪਲੇਅਰ ਨਾਲ ਧੱਕਾ ਨਾ ਕਰੋ ਅਤੇ ਜਿੱਥੇ ਵੀ ਜਾਂਦੇ ਪਲੇਅਰ ਆਪਣੇ ਜਾਂਦੇ ਆ ਉਹਨਾਂ ਲਈ ਲੰਗਰ ਪਾਣੀ ਇਹ ਪੂਰਾ ਹੋਣਾ ਚਾਹੀਦਾ ਆ ਅਤੇ ਕੋਈ ਵੀ ਟੀਮ ਸਿੱਧਾ ਫਾਈਨਲ ਨਾ ਖੇਡੇ ਹੱਥ ਜੋੜ ਕੇ ਬੇਨਤੀ ਆ ਕਿਉਂਕਿ ਹਰੇਕ ਪਲੇਅਰ ਘਰੋਂ ਖੇਡਣ ਆਉਂਦਾ ਅਤੇ ਜਿੱਤਣ ਆਉਂਦਾ ਜਦੋਂ ਮੋਹਰਿਓਂ ਪਲੇਅਰ ਨੂੰ ਪਤਾ ਲੱਗਦਾ ਵੀ ਕਮੇਟੀ ਨੇ ਸਿੱਧਾ ਫਾਈਨਲ ਖੇਡਣਾ
ਅਤੇ ਬਾਕੀ ਆਪਣਾ ਇਹ ਆ ਵੀ ਸਾਰਿਆਂ ਨੂੰ ਮਤਲਬ ਰਲ ਮਿਲ ਕੇ ਰਹਿਣਾ ਚਾਹੀਦਾ। ਕ੍ਰਿਕਟ ਗੇਮ ਆ, ਇਹਨੂੰ ਗੇਮ ਦੀ ਤਰ੍ਹਾਂ ਲਓ, ਬਾਹਲਾ ਮਤਲਬ ਕਿ ਇਹਦੇ ਵਿੱਚ ਨਹੀਂ ਜ਼ਿਆਦਾ ਨਾ ਵਿੱਚ ਵੜੋ, ਕਿਸੇ ਨਾਲ ਮਤਲਬ ਖਾਰ ਨਹੀਂ ਰੱਖਣੀ ਚਾਹੀਦੀ, ਖੇਡੋ ਆਪਣਾ, ਇੰਜੋਏ ਕਰੋ। ਮਤਲਬ ਗਰਾਊਂਡ ਦੀ ਗੱਲ ਗਰਾਊਂਡ ਤੱਕ ਛੱਡ ਦਿਓ, ਗੱਲ ਗਰਾਊਂਡ 'ਚ ਖਤਮ ਕਰ ਦੇਣੀ ਚਾਹੀਦੀ ਆ। ਆਪਣਾ ਤਾਂ ਇਹੀ ਆ ਵੀ ਆਪਾਂ ਕ੍ਰਿਕਟ ਨਾਲ ਪਿਆਰ ਕਰਦੇ ਹਾਂ ਅਤੇ ਆਪਾਂ ਇਹਨੂੰ ਉੱਚਾ ਲੈ ਕੇ ਜਾਣਾ। ਉੱਚਾ ਇਹ ਤਾਂ ਜਾ ਸਕਦਾ ਵੀ ਜੇ ਇਹਨੂੰ 'ਚ ਬਿਲਕੁਲ ਐਨ ਨਿਰਪੱਖ ਹੋਊਗਾ, ਸਾਫ਼ ਸੁਥਰਾ ਹੋਊਗਾ, ਇਨਾਮ ਵਧੀਆ ਹੋਣਗੇ। ਅਤੇ ਕਈ ਪਲੇਅਰਾਂ ਦੇ ਘਰ ਹੀ ਕ੍ਰਿਕਟ ਤੋਂ ਚੱਲਦੇ ਆ, ਠੀਕ ਆ ਜੀ। ਕਿੰਨੇ ਬੰਦੇ ਜੁੜੇ ਨਾਲ, ਕਮੈਂਟਰ ਵਾਲੇ, ਲਾਈਵ ਵਾਲੇ, ਸਾਰੇ ਬੰਦੇ ਜਿਹੜੇ ਨਾਲ ਕ੍ਰਿਕਟ ਦੇ ਨਾਲ, ਕਿੰਨੇ ਬੰਦਿਆਂ ਦਾ ਘਰ ਚੱਲਦਾ ਆ। ਅਤੇ ਵਧੀਆ ਕਰਾਓ, ਨਿਰਪੱਖ ਕਰਾਓ, ਦੂਜੇ ਬੰਦੇ ਸਿਫਤ ਕਰਨ ਵੀ ਮਤਲਬ ਇਹਨਾਂ ਨੇ ਟੂਰਨਾਮੈਂਟ ਕਰਾਇਆ ਅਤੇ ਵਧੀਆ ਕਰਾਇਆ। ਨਹੀਂ ਅਸੀਂ ਤੁਸੀਂ ਟੂਰਾਂ ਦੇ ਵੱਟ ਕੱਢਤੇ। ਚਲੋ ਆਪਾਂ ਹੁਣ ਜੇ ਕਹੀਏ ਹੁਣ ਅਗਲੇ ਸਾਲ ਟੂਰਨਾਮੈਂਟ ਦੇ ਵਿੱਚ ਕੀ ਰੱਖਣ ਜਾ ਰਹੇ ਹੋ, ਕੀ ਸਰਪ੍ਰਾਈਜ਼ ਆ ਬਈ? ਅਗਲੇ ਸਾਲ ਤਾਂ ਹੁਣ ਅਗਲੇ ਸਾਲ ਦੀ ਗੱਲ ਹੋਊਗੀ। ਐਤਕੀ ਤਾਂ ਅਸੀਂ ਪੂਰਾ ਐਨ ਜ਼ੋਰ ਲਾਇਆ, ਵਧੀਆ ਕੱਪ ਕਰਾਇਆ ਆਪਣੇ ਵੱਲੋਂ, ਕਿਸੇ ਵੀ ਪਲੇਅਰ ਨੂੰ ਨਾਰਾਜ਼ ਨਹੀਂ ਕੀਤਾ। ਅਤੇ ਕੋਈ ਗਲਤੀ ਹੋ ਜਾਂਦੀ ਆ, ਇਨਸਾਨ ਗਲਤੀਆਂ ਦਾ ਪੁਤਲਾ ਆ, ਪਰ ਜੇ ਕਿਤੇ ਹੋ ਗਈ ਹੋਵੇ ਅਸੀਂ ਮਾਫ਼ੀ ਚਾਹੁੰਦੇ ਹਾਂ। ਅਸੀਂ ਆਪਣੇ ਵੱਲੋਂ ਪੂਰਾ ਐਨ ਵਧੀਆ ਤਰੀਕੇ ਨਾਲ, ਵਧੀਆ ਡਿਸਿਪਲਨ ਦੇ ਨਾਲ ਸਾਰਾ ਕੁਛ ਕਰਿਆ। ਇੱਕ ਪਲੇਅਰਾਂ ਦੀ ਵੀ ਮੈਂ ਕਹਿ ਦਿੰਦਾ ਵੀ ਪਲੇਅਰ ਜਿਹੜੇ ਬਾਈ ਕਦਰ ਨਹੀਂ ਕਰਦੇ, ਸਮੇਂ ਦੀ ਕਦਰ ਨਹੀਂ ਕਰਦੇ। ਇੱਕ ਤਾਂ ਜੋ ਟਾਈਮ ਦਿੱਤਾ, ਅਸੀਂ ਅੱਜ ਤੱਕ ਕਿਸੇ ਨੂੰ ਪੁੱਛ ਲਿਓ ਲਾਗੇ ਛਾਗੇ ਜੇ ਟੂਰਨਾਮੈਂਟ ਖੇਡਣ ਜਾਂਦੇ ਹਾਂ, ਜੇ ਸਾਨੂੰ ਉਹਨੇ 8 ਵਜੇ ਦਾ ਟਾਈਮ ਦਿੱਤਾ ਤਾਂ ਅਸੀਂ 7:30 ਗਰਾਊਂਡ 'ਚ ਹੋਈਦਾ। ਆਪਣੇ ਪਲੇਅਰਾਂ ਨੂੰ ਅਸੀਂ 1 ਘੰਟਾ ਪਹਿਲਾਂ ਹੀ, ਇਕੱਲੇ ਇਕੱਲੇ ਪਲੇਅਰ ਨੂੰ ਮੈਂ ਆਪਣੇ ਟੀਮ ਦੀ ਵੀ ਕਹਿਣ ਲੱਗਾ ਮੈਂ, ਜਿਹੜੀ ਇਹਨਾਂ ਦੀ ਗਲਤੀ ਆ ਆਪਾਂ ਇਹਨਾਂ ਨੂੰ ਸਪੋਰਟ ਕਰਦੇ ਹਾਂ, ਕੋਲੋਂ ਲੈ ਕੇ ਜਾਂਦੇ ਹਾਂ ਸਾਰਾ ਕੁਛ। ਆਪਾਂ ਇਹਨਾਂ ਨੂੰ ਕਿਸੇ ਟੈਨਸ਼ਨ ਨਹੀਂ ਪਾਈ ਕਦੀ ਵੀ, ਇਹਨਾਂ ਨੂੰ ਹੱਥ ਜੋੜ ਕੇ ਮੈਂ ਲਾਈਵ 'ਚ ਵੀ ਕਹਿੰਦਾ ਵੀ ਬਾਈ ਜਿਹੜਾ ਟਾਈਮ ਹੁੰਦਾ ਨਾ ਮੈਚ ਦਾ, ਉਸ ਟਾਈਮ ਤਿਆਰ ਹੋ ਕੇ ਅੱਧੇ ਜਿਹੜਾ ਟਾਈਮ ਦਿੰਦੇ ਆ ਉਸ ਟਾਈਮ ਆ ਜਾਇਆ ਕਰੋ, ਘਰੋਂ ਕੱਢਣੇ ਬਹੁਤ ਮੁਸ਼ਕਲ ਆ। ਅਤੇ ਅਸੀਂ ਖੇਡਣਾ ਤਾਂ ਬਾਅਦ ਦਾ ਸੋਚੀਦਾ, ਪਹਿਲਾਂ ਪਲੇਅਰ ਇਕੱਠੇ ਕਰਨੇ ਜਿਹੜੇ ਆ ਉਹ ਬਹੁਤ ਮੁਸ਼ਕਲ ਆ। ਸਾਡੀ ਮੇਰੀ ਆਪਣੀ ਟੀਮ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਟਾਈਮ ਦੀ, ਸਮੇਂ ਦੀ ਕਦਰ ਕਰਿਆ ਕਰੋ, ਵੀ ਜੋ ਟਾਈਮ ਦਿੱਤਾ ਆ ਗਰੁੱਪ 'ਚ ਮੈਸੇਜ ਪਾਉਣੇ ਹੁੰਦੇ ਆ ਅਤੇ ਉਸ ਟਾਈਮ 'ਤੇ ਤੁਸੀਂ ਆ ਜਾਇਆ ਕਰੋ ਬਾਹਰ। ਹਾਂਜੀ, ਕਮੇਟੀਆਂ ਨੂੰ ਭਾਅ ਜੀ ਇਹੀ ਆ ਕਿ ਸਿੱਧਾ ਫਾਈਨਲ ਨਾ ਖੇਡਿਆ ਕਰੋ ਜੀ, ਠੀਕ ਆ। ਸਾਰੀਆਂ ਟੀਮਾਂ ਆਉਂਦੀਆਂ, ਸਾਰੀਆਂ ਇੱਕੋ ਜਿਹੀਆਂ ਟੀਮਾਂ ਆ, ਜ਼ੋਰ ਲਾ ਕੇ ਪਹੁੰਚਦੀਆਂ ਆ। ਜਦੋਂ ਟੀਮਾਂ ਨੂੰ ਪਤਾ ਲੱਗਦਾ ਕਿ ਕਮੇਟੀ ਸਿੱਧਾ ਫਾਈਨਲ 'ਚ ਆ, ਪਲੇਅਰਾਂ ਦਾ ਉੱਦਾਂ ਹੀ ਹੌਸਲਾ ਟੁੱਟ ਜਾਂਦਾ ਭਾਅ ਜੀ ਇੱਕ ਤਾਂ, ਠੀਕ ਹੈ। ਦਰਸ਼ਕ ਵੀਰੋ, ਹੁਣ ਮੁੱਕਦੀ ਗੱਲ ਇਹ ਆ ਵੀ ਫਾਈਨਲ ਜਿਹੜੀਆਂ ਸਿੱਧੀਆਂ ਖੇਡਦੀਆਂ ਨਾ ਇਹਦਾ ਤਕਰੀਬਨ ਬੰਦ ਹੀ ਕਰ ਦਿਉ ਯਾਰ, ਬਹੁਤ ਬਹੁਤ ਧੱਕਾ ਹੋ ਗਿਆ ਹੁਣ ਜਿੱਦਾਂ ਹੋ ਗਿਆ। ਪਰ ਤਕਰੀਬਨ 2-4 ਪੁਆਇੰਟ ਰਹਿ ਗਏ, ਵੱਲ ਨਹੀਂ ਰਹਿ ਗਏ। ਅਤੇ ਚਲੋ ਇਸ ਦੇ ਨਾਲ ਹੀ ਆਪਾਂ ਇਜਾਜ਼ਤ ਚਾਹੁੰਦੇ ਹਾਂ, ਅਗਲੀ ਵਾਰੀ ਕਿਸੇ ਹੋਰ ਪਲੇਅਰ ਨਾਲ ਮੁਲਾਕਾਤ ਕਰਾਵਾਂਗੇ ਤੁਹਾਡੀ। ਅਤੇ ਤਦ ਤੱਕ ਲਈ ਰੱਬ ਰੱਖਾ।